ਹਾਂਜੀ ਅਸਲਾਮ ਵਾਲੇਕੁਮ। ਲਓ ਜੀ, ਇਹ ਇੱਕ ਹੋਰ ਮਸ਼ੀਨ ਜੀ, ਇਹ ਵੀ ਹਾਇਰ ਦੀ ਆਈ ਹੈ। ਹਾਇਰ ਕੰਪਨੀ ਉਸ ਦੀ ਮਸ਼ੀਨ ਹੈ। ਇਸ ਦੇ ਵਿੱਚ ਵੀ ਮਸਲਾ ਇਹ ਹੈ ਕਿ ਲੋਡ ਨਹੀਂ ਸਹੀ ਚੁੱਕਦੀ। ਜਿਸ ਵਕਤ ਪਾਣੀ ਪਾ ਕੇ ਤੇ ਕੱਪੜੇ ਪਾਉਂਦੇ ਨੇ ਉਸ ਵਕਤ ਆਹਿਸਤਾ ਆਹਿਸਤਾ ਫਿਰ ਕੇ ਤੇ ਰੁਕ ਜਾਂਦੀ ਹੈ। ਅਤੇ ਪਿਛਲਾ ਟਾਪਾ ਖੋਲ੍ਹਿਆ ਅਤੇ ਦੇਖਿਆ ਬੈਲਟ ਲੂਜ਼ ਸੀ, ਬਹੁਤ ਜ਼ਿਆਦਾ ਬੈਲਟ ਜਨਾਬ ਵਾਲੀ ਲੂਜ਼ ਸੀ। ਅਤੇ ਆ ਤੱਕ ਇਹ ਬੈਲਟ ਦਾ ਨੰਬਰ ਜੀ 27। ਇਹ ਜਨਾਬ ਵਾਲੀ ਬੈਲਟ ਟੁੱਟੀ ਹੈ। ਹੁਣ ਅਸੀਂ ਬੈਲਟ ਪਾਉਣ ਲਿਆ ਨਵਾਂ ਬੈਲਟ। ਮੈਂ ਨਾਲ ਸਪੇਅਰ ਰੱਖੇ ਹੁੰਦੇ ਨੇ, 10-15 ਬੈਲਟ ਹੁੰਦੇ ਨੇ, ਮੈਨੂੰ ਪਤਾ ਕੋਈ ਨਾ ਕੋਈ ਫਾਲਟ ਹੁੰਦਾ। ਅਤੇ ਇਸ ਦੇ ਵਿੱਚ ਇੱਕ ਹੋਰ ਫਾਲਟ ਸੀ, ਫਿਊਜ਼ ਦਾ। ਫਿਊਜ਼ ਵੀ ਉੱਡਿਆ ਸੀ, ਜਿਸ ਵਜ੍ਹਾ ਤੋਂ ਇਹ ਚੱਲਦੀ ਨਹੀਂ ਪਈ। ਹੁਣ ਫਿਊਜ਼ ਵੀ ਰਿਪਲੇਸ ਕਰਨੇ ਆ ਅਤੇ ਦੇਖਦੇ ਹਾਂ ਚੱਲਦੀ ਹੈ ਕਿ ਨਹੀਂ ਚੱਲਦੀ। ਔਰ ਇਨਸ਼ਾਅੱਲਾ ਚੱਲ ਜਾਏਗੀ।